इस वीडियो को लाइक करें, हमारे चैनल को सब्सक्राइब कर बेल आइकन जरूर प्रेस करें हमारी न्यू वीडियो सबसे पहले देखने के लिए। यार सुहाने पल करने आ, आजा बह के गल करने आ। गल सुन झगड़े हो जांदे ने, बह के सब दा हल करने आ। मेरे नाल तू टुर ते सही, जो तू आखें रल करने आ। आज बस अपनी अपनी करिए, गैरां दी गल कल करने आ। अस्सलाम वालेकुम, आ गया जनाब तुहाडा यार मलिक। दोस्तों की हाल है तुहाडा? ठीक ठाक हो? अल्लाह तुहानू तुहाडे बच्चियां नू तुहाडे वड्डियां नू सेहत तंदुरुस्ती देवे जी। तो अज मैं जनाब एक दोस्त वल गया सा, उन्हें जुर्म रखिया जी। तो वह कह रहे सन कि मलिक साहब तुसी जरा आके इन नज़र मारो। तो उहदे वल मैं गया वा, तो अज मैं जनाब वीडियो तुहानू दिखाण लगा वा। जिहड़ियां कुत्ते दीआं लत्तां थोड़ियां जिहियां टेढ़ियां हो जांदियां ने ना, वह मतलब कि उहनू विटामिन ए की कमी हो जाती है, विटामिन डी की, सॉरी विटामिन डी की उन्हें कमी हो जाती है। तो ये बीमारी जिहड़ी है ये आम कुत्तियां दे विच होंदी है खुराक ना मिलन की वजह तो। इन्हों जनाब रैकेट की बीमारी कहते हैं, रैकेट की। तो दोस्तों मेरे चैनल में लाइक कराया करो, शेयर कराया करो, तो घंटी के बटन दबाया करो और सबसक्राइब कराया करो। यह टीका है जी, तुसी एक दुधी नसले की पुड़ी लैनी है, उहदे च थोड़ा जिहा पानी मिला के। तो जनाब यह टीका है, इहदा तुहानू मैं नाम ही दस दिंदा और उत्ते मैं तुहानू इहनू डब्बी भी विखा दित्ती है वाजिया करके। ये तुसी डाक्टर कोलों जाके इन ड्रोप डी इहदा नाम है, ये तुसी डाक्टर कोलों जाके जनाब मेडिकल स्टोर तो तुसी मंगना है। तो यह जनाब इहदा नाम पता है सारा, एक कदे वास्ते होंदा है, ये भी उत्ते लिखा होंदा। उहदियां दोस्तों जर्मन पॉइंटर है, तो उहदियां लत्तां जिहड़ियां ने ना वो टेढ़ियां हो गई ने। तो ये पूरे पाकिस्तान दे विच किसी ने वीडियो नहीं लाई, तो मैं वह तुहानू जर्मन तो उन्होंने इंपोर्ट किया सी, तो वह बचा। तो यह जनाब मैं टीके नू तोड़ के तो तुहानू मैं दिखावांगा कि इहनू एक नैसले की पुड़ी लैनी है कि जिहड़ी कोई 15-20 रुपए की पुड़ी मिल जाती दुध की, ठीक है ना जी। यह टीका मझ का दुध नहीं लैना, गां का दुध नहीं लैना, तुसी वह नैसले का जिहड़ा दुध है वह हल्का होंदा ना बच्चे वास्ते, ठीक है ना जी। वह तुसीं इहनू लैना, तो लै के जनाब वह तुसीं एक परात ले लैनी है, उहदे विच इहनू जनाब मिक्स कर लेना चंगी तरह, थोड़ा जिहा पानी नीम गर्म लैना, ठीक है ना जी। नीम गर्म पानी लैके उहदे विच इहनू जनाब तुसीं जिहड़ा इस टीके नू ਇਹ ਉੱਤੋਂ ਟੀਕਾ ਜਿਹੜਾ ਉਹ ਟੁੱਟ ਜਾਣਾ, ਦੁੱਧ ਦੇ ਕੋਲ ਕਰਕੇ ਇਹਨੂੰ ਟੀਕੇ ਨੂੰ ਨਹੀਂ ਤੋੜਨਾ, ਤਾਂ ਕਿ ਉਹਦੀ ਜਿਹੜੀ ਹੈ ਉਹ ਕੋਈ ਜ਼ਰਾ ਉਹਦੇ ਵਿੱਚ ਨਾ ਚਲਾ ਜਾਵੇ, ਠੀਕ ਹੈ ਨਾ ਜੀ। ਅਤੇ ਇਹਨੂੰ ਜਨਾਬ ਤੋੜ ਕੇ ਤੁਸੀਂ ਦੁੱਧ ਦੇ ਵਿੱਚ ਮਿਕਸ ਕਰਨਾ, ਅਤੇ ਇਹ ਟੀਕਾ ਜਨਾਬ ਤੁਸੀਂ ਇੱਕ ਦਫ਼ਾ ਪਿਆਉਣਾ, ਠੀਕ ਹੈ ਨਾ। ਜਿਹੜੀਆਂ ਤੁਹਾਨੂੰ ਮੈਂ ਕੁੱਤੇ ਦੀਆਂ ਲੱਤਾਂ ਵੀ ਦਿਖਾ ਦਿੱਤੀਆਂ ਨੇ, ਤੇ ਉਹ ਹੋ ਜਾਂਦੀਆਂ ਨੇ, ਠੀਕ ਹੈ। ਕੁਛ ਉਹਦਾ ਆਪਣਾ ਵਜ਼ਨ ਹੁੰਦਾ, ਅਤੇ ਕੁਛ ਖੁਰਾਕ ਜਿਹੜੀ ਉਹਨੂੰ ਜ਼ਿਆਦਾ ਮਿਲ ਜਾਂਦੀ ਹੈ ਉਹਦੀ ਵਜ੍ਹਾ ਤੋਂ ਵੀ, ਅਤੇ ਕੋਈ ਵਿਟਾਮਿਨ ਡੀ ਦੀ ਵੀ ਕਮੀ ਹੋ ਜਾਂਦੀ ਹੈ, ਠੀਕ ਹੈ ਨਾ ਜੀ। ਅਤੇ ਇਹ ਜਨਾਬ ਉਹ ਟੀਕਾ, ਅਤੇ ਇਹਦਾ ਨਾਂ ਪਤਾ ਸਾਰਾ ਉੱਤੇ ਲਿਖਿਆ ਹੁੰਦਾ। ਇਹਨੂੰ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਮਿਕਸ ਕਰਕੇ ਇਹਨੂੰ ਜਨਾਬ ਤੁਸੀਂ ਹਿਲਾ ਕੇ 2 ਮਿੰਟ ਇਹਨੂੰ ਜ਼ਰਾ ਹੱਲ ਕਰਕੇ ਚੰਗੀ ਤਰ੍ਹਾਂ। ਇਹ ਦੇਖੋ ਇਹ ਨਾ ਉਹ ਪਰਲੀ ਲੱਤ ਤੁਸੀਂ ਦੇਖਦੇ ਪਏ ਹੋ, ਇਸ ਤਰ੍ਹਾਂ ਕਰਕੇ ਨਾ
ਇਹ ਖਮ ਹੋ ਜਾਂਦਾ ਅੰਦਰ ਨੂੰ ਜਾਂ ਬਾਹਰ ਨੂੰ ਠੀਕ ਹੈ ਨਾ ਜੀ ਅਤੇ ਉਹ ਅਗਲੀਆਂ ਲੱਤਾਂ ਦੀਆਂ ਜਿਹੜੀਆਂ ਨੇ ਉਹ ਟੇਢੀਆਂ ਹੋ ਜਾਂਦੀਆਂ ਨੇ ਇਹ ਜਰਮਨ ਪੁਆਇੰਟਰ ਹੈ ਜੀ ਮੈਨੂੰ ਉਹਨਾਂ ਨੇ ਆਪਣੇ ਘਰ ਬੁਲਾਇਆ ਸੀ ਅਤੇ ਮੈਂ ਉਹਨਾਂ ਨੂੰ ਜਨਾਬ ਅੱਲਾਹ ਦੇ ਫਜ਼ਲ ਨਾਲ ਨੁਸਖਾ ਜਿਹੜਾ ਉਹ ਦਿੱਤਾ ਹੈ ਮੇਰੇ ਕਰੀਬ ਹੀ ਰਹਿੰਦੇ ਸਨ ਅਤੇ ਇਹ ਜਰਮਨ ਤੋਂ ਉਹਨਾਂ ਨੇ ਮੰਗਵਾਇਆ ਸੀ ਕਹਿੰਦੇ ਮਲਿਕ ਸਾਹਿਬ ਬੱਚਾ ਬੜਾ ਕੀਮਤੀ ਹੈ ਅਤੇ ਇਹਨੂੰ ਇਹ ਤੁਸੀਂ ਵੇਖ ਵੀ ਸਕਦੇ ਹੋ ਪਿਓਰ ਜਰਮਨ ਹੈ ਠੀਕ ਹੈ ਨਾ ਜੀ ਅਤੇ ਅਗਲੀਆਂ ਲੱਤਾਂ ਦੀਆਂ ਜਨਾਬ ਦੇਖੋ ਟੇਢੀਆਂ ਹੋ ਗਈਆਂ ਨੇ ਅਤੇ ਇਹਦੇ ਵਾਸਤੇ ਦੋਸਤੋ ਤੁਸੀਂ ਇੱਕ ਦੁੱਧ ਦੀ ਪੁੜੀ ਲੈਣੀ ਹੈ ਨਿੰਮ ਗਰਮ ਪਾਣੀ ਲੈਣਾ ਅਤੇ ਉਹ ਇੱਕ ਟੀਕਾ ਜਿਹੜਾ ਵਿਟਾਮਿਨ ਡੀ ਦਾ ਉਹ ਟੀਕਾ ਉਹਦੇ 'ਚ ਮਿਕਸ ਕਰ ਦੇਣਾ ਇਨਡਰੋਗ ਉਹਦਾ ਨਾਮ ਹੈ ਠੀਕ ਹੈ ਜੀ ਅਤੇ ਇਹ ਨਾਲ ਕੋਈ 14 ਕੁ ਗੋਲੀਆਂ ਜਿਹੜੀਆਂ ਨੇ ਤੁਸੀਂ ਇਹ ਲੈ ਲੈਣੀਆਂ ਨੇ ਇੱਕ ਦਿਨ ਦੇ ਵਿੱਚ ਇੱਕ ਗੋਲੀ ਜਿਹੜੀ ਇਹਨੂੰ ਪੀਸ ਕੇ ਇਹਦੇ ਮੂੰਹ 'ਚ ਦੇ ਦਿਓ ਭਾਵੇਂ ਅੱਗੇ ਰੱਖ ਦਿਓ ਉਹ ਆਪੇ ਖਾ ਜਾਂਦੀ ਖਾਣੇ ਤੋਂ ਬਾਅਦ ਠੀਕ ਹੈ ਨਾ ਜੀ ਟੀਕਾ ਜਿਹੜਾ ਤੁਸੀਂ ਉਸ ਟਾਈਮ ਦੇ ਦੇਣਾ ਅਤੇ ਗੋਲੀ ਦਾ ਨਾਮ ਹੀ ਲਿਖਿਆ ਅਤੇ ਜਨਾਬ ਟੀਕੇ ਦਾ ਵੀ ਤੁਹਾਨੂੰ ਦੱਸ ਦਿੱਤਾ ਇਹ ਗੋਲੀਆਂ ਤੁਸੀਂ 14 ਦਿਨ ਇੰਝ ਕੱਟ ਕੇ ਕੋਈ ਫੋਟੋ ਜਿਹਾ ਨਹੀਂ ਹੁੰਦਾ ਬੱਚਿਆਂ ਦੇ ਲਿਖਣ ਵਾਲਾ ਫੋਟੋ ਲੱਕੜੀ ਦਾ ਉਹ ਲੈ ਕੇ ਅਤੇ ਉਹਨੂੰ ਜਨਾਬ ਇਹਨੂੰ ਬੰਨ੍ਹ ਦੇਣਾ ਥੋੜ੍ਹਾ ਜਿਹਾ ਠੀਕ ਹੈ ਨਾ ਜੀ ਇਹਨੂੰ ਅੰਦਰੋਂ ਵੀ ਪੱਟੀ ਰੱਖ ਕੇ ਬਾਹਰੋਂ ਵੀ ਉੱਤੇ ਪੱਟੀ ਕਰਕੇ ਉੱਤੇ ਟੇਪ ਕਰ ਦੇਣਾ ਤਾਂ ਕਿ ਆਹ ਦੇਖੋ ਉਹ ਲੱਤ ਨਜ਼ਰ ਆ ਰਹੀ ਨਾ ਅਤੇ ਇਹ ਇਨਸ਼ਾਅੱਲਾ ਇੱਕ ਦੋ ਦਿਨ ਦੇ ਵਿੱਚ ਵਿੱਚ ਅੱਲਾ ਮੇਰੇ ਨੇ ਚਾਹਿਆ ਇਹ ਤੁਹਾਡਾ ਕੁੱਤਾ ਜਿਹੜਾ ਇਹ ਜਨਾਬ ਦੌੜਨ ਭੱਜਣ ਲੱਗ ਪਏਗਾ ਅੱਲਾ ਦੇ ਫਜ਼ਲ ਨਾਲ ਠੀਕ ਹੈ ਨਾ ਜੀ ਅਤੇ ਉਹ ਭਾਈ ਦੀ ਫਰਮਾਇਸ਼ ਸੀ ਕਿ ਮਲਿਕ ਸਾਹਿਬ ਤੁਸੀਂ ਸਾਡੇ ਵੱਲ ਆਓ ਅਤੇ ਆ ਕੇ ਜ਼ਰਾ ਮੇਰੇ ਬੱਚੇ ਨੂੰ ਦੇਖੋ ਡਾਕਟਰਾਂ ਨੇ ਕਿਹਾ ਜੀ ਕਿ ਇਹ ਖੁਦ ਬਖੁਦ ਸਹੀ ਹੋ ਜਾਏਗਾ ਠੀਕ ਹੈ ਨਾ ਜੀ ਅਤੇ ਉਹ ਮੈਂ ਕਿਹਾ ਯਾਰ ਚਲੋ ਮੈਂ ਆ ਕੇ ਤੇਰਾ ਦੇਖਦਾ ਵਾਂ ਅਤੇ ਉਹ ਮੈਂ ਜਨਾਬ ਉਹਨੂੰ ਵਿਟਾਮਿਨ ਡੀ ਦੀ ਕਮੀ ਮਹਿਸੂਸ ਕੀਤੀ ਹੈ ਅਤੇ ਮੈਂ ਕਿਹਾ ਸੋਚਿਆ ਕਿ ਦੋਸਤਾਂ ਨੇ ਸ਼ੇਅਰ ਕਰ ਲਾ ਲਓ ਦੋਸਤਾਂ ਨੇ ਬੁੱਲੀ ਗੁਲਟੇਰ ਫਲਾਣਾ ਢੀਂਗੜਾ ਕਈ ਦੋਸਤ ਮੇਰੇ ਦੱਸਦੇ ਨੇ ਕਿ ਜੀ ਉਹ ਵਿੰਗੀਆਂ ਲੱਤਾਂ ਹੋ ਜਾਂਦੀਆਂ ਅਤੇ ਅਸੀਂ ਛੱਡ ਦਿੰਦੇ ਹਾਂ ਦੋਸਤੋ ਮਾਫ਼ੀ ਚਾਹੁੰਦਾ ਅੱਜ ਜ਼ਰਾ ਤਬੀਅਤ ਥੋੜ੍ਹੀ ਜਿਹੀ ਖਰਾਬ ਸੀ ਅਤੇ ਉਹ ਇਸ ਵਜ੍ਹਾ ਤੋਂ ਥੋੜ੍ਹਾ ਜਿਹਾ ਗਲਾ ਖਰਾਬ ਹੈ ਅਤੇ ਇਹ ਜਨਾਬ ਮੈਂ ਅੱਜ ਦੋਸਤਾਂ ਦੀ ਖਿਦਮਤ 'ਚ ਹਾਜ਼ਰ ਹੋਇਆ ਇਹ ਗੋਲੀ ਪੀਸ ਲਈ ਹੈ ਜਨਾਬ ਇਹਨੂੰ ਤੁਸੀਂ ਸਾਈਡ ਤੋਂ ਬੁੱਲ ਫੜ ਕੇ ਅਤੇ ਗੋਲੀ ਇਹਦੇ ਮੂੰਹ 'ਚ ਪਾ ਦੇਣੀ ਹੈ ਇਹ ਕੌੜੀ ਗੋਲੀ ਨਹੀਂ ਹੈ ਮਿੱਠੀ ਗੋਲੀ ਹੈ ਜਾਂ ਇਹ ਖਾਣਾ ਖਾ ਲਵੇ ਤਾਂ ਉਸੇ ਪਰਾਤ ਦੇ ਵਿੱਚ ਉਸੇ ਬਰਤਨ ਦੇ ਵਿੱਚ ਇਹਦੇ ਅੱਗੇ ਪੀਸ ਕੇ ਰੱਖ ਦੇਣਾ ਉਹ ਵੀ ਖਾ ਜਾਏਗੀ ਠੀਕ ਹੈ ਨਾ ਅਤੇ ਦੋ ਦਿਨ ਦੇ ਵਿੱਚ ਵਿੱਚ ਠੀਕ ਹੋਇਆ ਅਤੇ ਮੈਨੂੰ ਦੋਸਤੋ ਇਜਾਜ਼ਤ ਦਿਓ ਅਸਲਾਮ ਅਲੈਕੁਮ।